बाबा जी खुशी मुहम्मद दा खानदान हिजरत तो पहले अपने पिंड दा साहूकार कर सी। सोने दे गहने बनाउण दा कम ठीक ठाक चलदा सी, पर 1947 दे उजाड़े वेले खुशी मुहम्मद राजपूत नू अपना सोना चांदी ते दौलत चुकण दा मौका तो ना मिलिया, पर उन्होंने अपनी मां वर्गी अखां तो मोहताज ताई नू अपने मोढ़ियां ते जरूर चुक लिया ते पुन सवाब समझ के महीनियां दे सफर तो बाद पाकिस्तान पहुँचाया। फिर अल्लाह करीम रब सच्चे सुच्चे सोने ने उन्हां नू ताई माई दी इस बेमिसाल खिदमत दा कमाल सिला दिता। लखों कख होण तो बाद शुरू विच खुशी मुहम्मद ने दिहाड़ीदार मजदूर दे तौर ते कम कीता। बहुत औखा वेला वेख्या, भुखां कटियां, पर मालक दी मेहर नाल हुण ओह जहानिया शहर विच ज्यूलरी दियां 7 दुकानां दे मालक ने ते उन्हां दे पुत्तर पंजाब असैंबली दे इलैक्शन विच हिस्सा लैंदे ने। इह सब कुछ किंज होया? हिजरत दे सफर तों लैके अज तक उन्हां दी बेड़ी किवें बन्ने लगी? लखों कख ते फिर कखों लख होण तक इह कहानी शुरू तों लैके अखीर तक सुनन वाली है। लंबरदार उन्हें दस्या सी वी शाम नूं गड़बड़ हो रही है कोई। अच्छा, आपां जाणा पाकिस्तान। ठीक है, वो पाकिस्तान केड़ा है? कहंदा रौला हैगा 2-4 दिनां दा। हां, ते निकल जाएगा फिर आपां वापस आवांगे। इह जिहड़ा तुहानूं चाकू वज्जिया सी, इह जिहड़ा तुहानूं चाकू मेरे गंडासा वज्जिया होया। गंडासा? हाँ, गंडासा। आप बीकानेर नहर है ना जी, ये पानी है ना, जरा पानी नहीं सी दिसदा, खून दिसदा सी, अखां तो मतात जेन उहदा काम नहीं सी करदा। एक ने उस माए फड़िया नाल लई आया खिच के, कहिंदे बच्चा मैं नहीं, मेरा पुत्र तो भज गया, कि तू मेरा पुत्र है, समझ आ गई ना। उन्हें मैंने पालिया सी। अच्छा, पालिया उन्हें सी, मैं उन्हें नहीं छड़िया। मैं कहा भी जो मरांगे तो दोनों मरांगे, जे निकल गए तो अल्लाह ताला साढ़े से रहमत करेगा। तुसी अपनी ताई नू अपने मोढ़ियां से चुके? मोढ़ियां से चुके? हाँ, लेके मैं तकड़ा सी कबा ते उन्हें पाकिस्तान तक लेके आंदा? पाकिस्तान से ले आंदा। हाँ, हुण मेरे ख्याल है ना 5-8-10 साल हो गए फौजी। मेहनत का अल्लाह ताला ने तुहानू फल दिता है, वह इंशाला वह फल तुहाडे सामने है। असा छोटे काम नू छोटा नहीं समझिया ते बड़े काम नू असा बड़ा नहीं समझिया। असा मेहनत कीती है, मेहनत करके इत्थों तक पहुंचे, ना किसी का हक खाधा अज तक। लो जी, असीं इस वेले बैठे हाँ जहानिया शहर दे विच, और जहानिया शहर यूसुफ ज्वेलर्स दे उत्ते, और साढ़े नाल एक बुजुर्ग शख्सियत मौजूद है। एक बड़ी वड्डी कहानी, 1947 दे हालात जिन्हां लोकां ने वेखे उन्हां चों एक शख्सियत जिन्हें 1947 नूं अपने तन बदन ते ते रूह ते हंडाया। आओ इन्हां नाल गलबात करिए। बाबा जी, सब तो पहले सानूं अपना नाम दसो। मेरा नाम हाजी खुशी मुहम्मद। हाजी खुशी मुहम्मद ते बापू दा नाम की सी? इलम सी। इलम दीन जी। अपना पिछला पिंड केड़ा सी? पटियाला ਅੰਗਰੇਜ਼ੀ ਸੀਗਾ। ਤੁਹਾਡਾ ਅੰਗਰੇਜ਼ੀ ਸੀ? ਜੀ ਹਾਂ। ਇਹ ਪਿੰਡ ਜਿਹੜੇ ਸੀ ਨਾ 12 ਪਿੰਡ ਸੀਗੇ ਮੁਸਲਮਾਨਾਂ ਡੋਗਰਾਂ ਦੇ। ਅੱਛਾ, ਉਹ ਸਾਰੇ ਅੰਗਰੇਜ਼ੀ ਸੀ। ਠੀਕ ਹੈ ਜੀ। ਕੋਈ ਨਾਲੀਓਂ ਪਾਰ ਬੈਠੇ ਸੀ, ਕੋਈ ਨਾਲੀ ਤੋਰੋਂ ਬੈਠੇ ਸੀ, ਉਹਨੂੰ ਨਾਲੀ ਕਹਿੰਦੇ ਸੀ। ਹਾਂ, ਨਹਿਰ ਨੂੰ ਨਾਲੀ ਕਹਿੰਦੇ ਸੀ। ਬਿਲਕੁਲ ਬਿਲਕੁਲ। ਆਪਣੇ ਲਾਗੇ ਸ਼ਹਿਰ ਕਿਹੜਾ ਲੱਗਦਾ ਸੀ? ਮੈਂ ਹੈ ਰਿਓਂ, ਛੋਟੀ ਰਿਓਂ ਦੇ ਲੱਗਦੀ ਸ਼ਹਿਰ, ਉਹ ਸ਼ਹਿਰ ਲੱਗਦਾ ਸੀ ਸਾਨੂੰ।
अपनी राजपूत बरादरी राजपूत राजपूत साड़ी बार मतलब उम्र 94 साल हो गई माशाल्लाह सेहत बड़ी फिट है मेनू मुंडे दस दे पैसे भी बाबा जी अज भी पैदल चलते पैदल पैदल हाँ पैदल ही चल रहे पूरी जहानिया शहर दे वेच जिथे मर्जी पैदल यही तुहाडी सेहत दा राज है पैदल चलना ना जिहड़ा सुकून आंदा है हाँ सुकून आंदा नाले बढ़दे छंदी रहिंदी है बंदे दी हाँ इसे तरह ते बाबा जी ए जिहड़ा तुहानूं चाकू वज्जिया सी ए जिहड़ा तुहानूं चाकू वज्जिया मेरा गंडासा वज्जिया होया गंडासा हाँ गंडासा ए कदों वज्जिया सी ਇਹ ਉਦੋਂ ਮੜਿਆ ਹੋਇਆ ਨਾ ਰਸਤੇ ਦੇ ਵਿੱਚ ਥੋੜ੍ਹਾ ਜਿਹਾ ਲੜਾਈ ਹੋ ਗਈ ਸੀ ਪਿੰਡ ਦੇ ਵਿੱਚ ਕਿਹੜੇ ਪਿੰਡ 'ਚ ਉੱਥੇ ਸਾਡੇ ਪਿੰਡ 'ਚ ਵੀਰੇ ਵਾਲਾ ਅੱਛਾ ਵੀਰੇ ਵਾਲਾ ਸੀ ਡੋਗਰਾਂ ਦਾ ਠੀਕ ਹੈ ਉੱਥੇ ਲੜਾਈ ਹੋ ਗਈ ਸੀ ਹਾਂ ਵੱਡਿਆਂ ਦੀ ਠੀਕ ਹੈ ਵੱਡਿਆਂ ਦੀ ਜਦੋਂ ਲੜਾਈ ਹੋ ਗਈ ਨਾ ਉਸ ਵਕਤ ਉਦੋਂ ਮੈਂ ਬਾਬਾ ਸੀ ਤਕੜਾ ਜਿਹਾ ਮੈਂ ਭੱਜਿਆ ਜਾਂਦਾ ਸੀ ਉਹਨਾਂ ਨੇ ਮੈਨੂੰ ਗੁੰਡਾਸਾ ਮਾਰਿਆ ਇਹ ਜਿਸ ਵੇਲੇ ਉਜਾੜਾ ਪਿਆ ਉਸ ਟਾਈਮ ਉਹ ਸਿੱਖ ਉਦੋਂ ਉਸ ਬਾਣੀ ਰਹਿੰਦੇ ਸੀਗੇ ਹਾਂ ਬਾਣੀ ਵੀ ਸੀ ਖੱਤਰੀ ਵੀ ਹੈਗੇ ਸੀ ਅੱਛਾ ਤੇ ਸਿੱਖਾਂ ਦੇ ਦੁਕਾਨਾਂ ਸੀ ਉਸ ਪਿੰਡ 'ਚ ਫਿਰ ਉਹ ਰਾਇ ਕੀਤਾ ਵੀ ਇਹਨਾਂ ਨੂੰ ਭਜਾਓ ਇੱਥੋਂ ਹਾਂ ਇਹ ਗੰਡਾਸਾ ਵੱਜਿਆ ਨਾ ਉਹਨਾਂ ਨੇ ਫਿਰ ਮੁਸਲਮਾਨਾਂ ਰਾਇ ਕੀਤਾ ਵੀ ਇਹਨਾਂ ਪਿੰਡ 'ਚ ਕੱਢੋ ਇਹਨਾਂ ਨੂੰ ਅਸੀਂ ਫਿਰ ਉਹਨਾਂ ਨੂੰ ਪਿੰਡ 'ਚ ਕੱਢਿਆ ਸਰ ਸਾਰੇ ਪਿੰਡ ਨੇ ਰਲ ਕੇ ਇਹ ਵੰਡ ਹੋਣ ਤੋਂ ਜਾਂ ਉੱਥੋਂ ਤੁਹਾਡੇ ਆਉਣ ਤੋਂ ਕਿੰਨਾ ਕੁ ਚਿਰ ਪਹਿਲੇ ਵਾਕਿਆ ਹੋਇਆ ਸੀ ਸਾਡੇ ਆਉਣ ਦਿਓ ਹਾਂ ਜਦੋਂ ਤੁਸੀਂ ਮੇਰਾ ਖਿਆਲ ਹੈ ਦੋ ਤਿੰਨ ਸਾਲ ਬਾਅਦ ਯਾਨੀ ਉਜਾੜੇ ਤੋਂ ਦੋ ਤਿੰਨ ਸਾਲ ਪਹਿਲੇ ਤੁਹਾਨੂੰ ਇਹ ਗੰਡਾਸਾ ਵੱਜਿਆ ਹਾਂ ਹਾਂ ਵੱਜਿਆ ਸੀ ਇੱਥੇ ਗੰਡਾਸਾ ਮੇਰੇ ਅੱਛਾ ਮੇਰੇ ਹਾਲੇ ਤੱਕ ਨਿਸ਼ਾਨ ਹੈ ਬਸ ਅੱਛਾ ਤੁਸੀਂ ਉਸ ਲੜਾਈ ਦੇ ਵਿੱਚ ਸੀ ਜਿਹਦੀ ਵਜ੍ਹਾ ਤੁਹਾਨੂੰ ਗੰਡਾਸਾ ਵੱਜਿਆ ਜੀ ਉਦੋਂ ਹਾਂ ਉਹ ਛੋਟੇ ਜਿਹੇ ਸੀਗੇ ਜਿਸ ਲੜਦੇ ਸੀਗੇ ਤੇ ਭੱਜ ਕੇ ਤੇ ਹਰੇਕ ਕੋਈ ਜਾਂਦਾ ਬੱਚਾ ਭੱਜ ਜਾਂਦਾ ਹਰੇਕ ਕੋਈ ਭੱਜਦਾ ਵੇਖੀਏ ਕੀ ਹੋ ਰਿਹਾ ਉਹ ਫਿਰ ਸਾਡੇ ਹੈਗੇ ਨੇ ਲੰਬਦਾ ਨੇ ਆਖਿਆ ਵੀ ਫਿਰ ਮੈਨੂੰ ਮੇਰਾ ਤਾਇਆ ਸੀਗਾ ਭਰਾ ਸੀ ਅੱਖਾਂ ਤੋਂ ਮਸਾਜ ਛੋਟਾ ਇੱਥੋਂ ਵੱਡਾ ਠੀਕ ਹੈ ਉਹਨੇ ਆਖਿਆ ਨਾ ਜਾਈ ਅੱਗੇ ਮਾਰਦੇ ਲੜਾਈ ਹੋ ਰਹੀ ਹੈ ਉਹ ਅਸੀਂ ਅੱਲਾਹ ਦੀ ਅੱਲਾਹ ਤਾਲਾ ਨੇ ਫਿਰ ਲੰਬੜਦਾਰ ਆ ਉਹ ਆਪ ਖੁਦ ਗਿਆ ਉਹਨਾਂ ਨੇ ਲੜਾਈ ਹਟਾਈ ਦੇਖਿਆ ਫਿਰ ਮੈਨੂੰ ਆਪ ਲੈ ਕੇ ਗਏ ਰਿਉਂਦ ਲੈ ਗਿਆ ਉੱਥੋਂ ਫਿਰ ਮੇਰੇ ਆਪ ਪੱਟੀਆਂ ਪੁੱਟੀਆਂ ਕਰਾਈਆਂ ਸੀਗੇ ਦੋ ਸਾਲ ਚਾਰ ਸਾਲ ਪਹਿਲੇ ਇਹ ਗਦਰ ਤੋਂ ਪਹਿਲੇ ਚਾਰ ਸਾਲ ਪਹਿਲੇ ਲੜਾਈ ਹੋਈ ਬਿਲਕੁਲ ਠੀਕ ਹੈ ਹਾਂ ਅੱਛਾ ਬਾਬਾ ਜੀ ਫਿਰ ਪਾਕਿਸਤਾਨ ਜਦੋਂ ਬਣਿਆ ਜੀ ਉਦੋਂ ਇਹ ਰੌਲਾ ਤੁਸੀਂ ਕਿੰਨੇ ਕੁ ਦਿਨ ਪਹਿਲੇ ਸੁਣ ਲਿਆ ਸੀ ਵੀ ਇੱਥੋਂ ਉੱਠਣਾ ਹੈ ਪਾਕਿਸਤਾਨ ਬਣਦਾ ਪਿਆ ਹੈ ਰੌਲਾ ਇਹ ਸੀਗਾ ਬਸ ਮੁਸਲਮ ਸਾਡੇ ਉਹ ਜਿਹੜਾ ਲੰਬਰਦਾਰ ਸੀ ਨਾ ਲੰਬਰਦਾਰ ਉਹਨੇ ਦੱਸਿਆ ਸੀ ਵੀ ਸ਼ਾਮ ਨੂੰ ਗੜਬੜ ਹੋ ਰਹੀ ਹੈ ਕੋਈ ਅੱਛਾ ਆਪਾਂ ਜਾਣਾ ਪਾਕਿਸਤਾਨ ਚ ਠੀਕ ਹੈ ਵੀ ਉਹ ਪਾਕਿਸਤਾਨ ਕਿਹੜਾ ਹੈ ਕਹਿੰਦਾ ਰੌਲਾ ਹੈਗਾ ਦੋ ਚਾਰ ਦਿਨਾਂ ਦਾ ਤੇ ਨਿਕਲ ਜਾਏਗਾ ਫਿਰ ਆਪਾਂ ਵਾਪਸ ਆਵਾਂਗੇ ਦੁਨੀਆਂ ਦੇ ਜਿਹਨ ਚ ਇਹੋ ਸੀ ਵੀ ਵਾਪਸ ਫਿਰ ਆਵਾਂਗੇ ਸਮਝ ਆ ਗਈ ਨਾ ਖੂਨਾ ਰੇਜ ਉਹ ਸ਼ਾਮ ਦੇ ਟਾਈਮ ਹੈਗਾ ਕੋਈ ਮੇਰਾ ਖਿਆਲ ਅਗਰ ਰਾਤ ਦੇ ਕੋਈ 10 ਦਾ ਟਾਈਮ ਹੋਣਾ 11 ਦਾ ਹੋਣਾ ਜਿੱਥੇ ਦੁਨੀਆਂ ਨਿਕਲੇ ਭਾਜੜ ਪੈ ਗਈ ਅੱਛਾ ਚਲੋ ਵੀ ਨਿਕਲੋ ਵੀ ਉਹ ਕੀ ਗੱਲ ਕਹਿੰਦੇ ਆ ਪਾਕਿਸਤਾਨ ਜਾਣਾ ਉੱਧਰ ਸਮਝ ਆ ਗਈ ਨਾ ਖੂਨਾ ਰੇਜ ਦੀ ਜਿਹੜੀ ਕੀਤੀ ਹੈ ਨਾ ਸਿੱਖਾਂ ਨੇ ਕੀਤੀ ਹੈ ਜ਼ਿਆਦਾ
ਹਿੰਦੂਆਂ ਨੇ ਘੱਟ ਕੀਤੀ ਹੈ, ਸਿੱਖਾਂ ਨੇ ਜ਼ਿਆਦਾ ਕੀਤੀ ਸੀ ਉਸ ਵਕਤ। ਆਹ ਬੀਕਾਨੇਰ ਨਹਿਰ ਹੈ ਨਾ ਜਿਹੜੀ, ਇਹ ਪਾਣੀ ਹੈ ਨਾ ਜਿਹੜਾ, ਪਾਣੀ ਨਹੀਂ ਸੀ ਦਿਸਦਾ, ਖੂਨ ਦਿਸਦਾ ਸੀ। ਕਤਲਿਆਮਿਆਂ ਇਹ ਦੁਨੀਆ, ਬੱਚੇ ਛੱਡ ਕੇ ਭੱਜ ਗਏ ਔਰਤਾਂ, ਮਾਂ ਬਾਪ ਕਿਧਰੇ ਤੇ ਬੱਚੇ ਕਿਧਰੇ ਤੇ ਮਾਵਾਂ ਕਿੱਧਰ, ਕੀ ਕਰੇ ਸਮਝ ਆਉਂਦੇ, ਗਾਫਲਿਆਂ ਦੇ ਗਾਫਲੇ ਹੈਂ। ਕੋਈ ਉੱਥੇ ਜਦੋਂ ਆਇਆ, ਬਾਰਿਸ਼ਾਂ ਵੀ ਪੈਂਦੀਆਂ ਆਈਆਂ ਰਸਤੇ 'ਚ, ਵੇਖਦੇ ਆਇਆ ਉੱਥੇ ਵੀ ਦੇਖੋ, ਜੇ ਛੱਪੜੀਆਂ 'ਚ ਪਾਣੀ ਹੈਗਾ ਤਾਂ ਪੀਂਦੇ ਸੀ, ਜ਼ਹਿਰ ਘੋਲੀ ਹੁੰਦੀ ਸੀ ਹੈਂ। ਉੱਥੇ ਤਾਂ ਫਿਰ ਕੋਈ ਆ ਮੈਸ ਜੇ, ਅਗਰ ਹੁਣ ਇਹ ਲੋਕ ਹਨ ਨਾ ਜਿਹੜੇ ਇੱਥੋਂ ਦੇ ਜਿਹੜੇ ਚੇਅਰਮੈਨ ਬਣਦੇ ਆ ਜਾਂ ਕੋਈ ਵੀ ਹੈ ਬਾਹਰ ਵਾਲੇ, ਉਹ ਮੁਸੀਬਤ ਵੇਖਦੇ ਨਾ ਤਾਂ ਹੁਣ ਇਹ ਬੰਦੇ ਬਣ ਜਾਂਦੇ, ਸਹੀ ਹੋ ਜਾਂਦੇ। ਉਹ ਮੰਜ਼ਿਲ ਬੜੀ ਔਖੀ, ਜਿਨ੍ਹਾਂ ਨੇ ਵੇਖੀ ਆ ਉਹਨਾਂ ਨੂੰ ਪਤਾ, ਉਹ ਖੁਆਬ ਦੇ ਵਿੱਚ ਵੀ ਉਹ ਵੇਖਦੇ ਨਾ, ਖੁਆਬ ਹੈ ਨਾ, ਖੁਆਬ 'ਚ ਵੀ ਉਹ ਨਜ਼ਰ ਆਉਂਦੀਆਂ ਤਸਵੀਰਾਂ, ਵੀ ਇਹ ਕੀ ਹੈ। ਅੱਲਾਹ ਤਾਲਾ ਉਹ ਵਕਤ ਨਾ ਲਿਆਵੇ, ਵਕਤ ਬਹੁਤ ਬਹੁਤ ਭੈੜਾ ਵਕਤ ਸੀਗਾ, ਖੂਨੋ ਖੂਨ, ਖੂਨੋ ਖੂਨ, ਮਾਈ ਬਾਪ। ਅਸੀਂ ਵੀ ਆਏ ਆ ਗਏ, ਪਰ ਬਹੁਤ ਤਰਲਣ ਵਾਲਾ ਆਇਆ, ਮੁਸੀਬਤਾਂ ਵੇਖਦੇ ਆਏ ਹਾਂ, ਬੰਦਿਆਂ ਦੀਆਂ ਕਤਲ ਹੁੰਦੇ ਵੇਖੇ ਹੈ, ਸਮਝ ਆਏ। ਮਾਂ ਬਾਪ ਨੂੰ ਦੁਨੀਆਂ ਛੱਡ ਛੱਡ ਕੇ ਆਉਂਦੀ ਰਹੀ ਹੈ, ਪੁੱਤਰ ਮਾਵਾਂ ਨੂੰ ਨਹੀਂ ਸਿਆਣਦੇ, ਅਤੇ ਮਾਵਾਂ ਪੁੱਤਰਾਂ ਨੂੰ ਨਹੀਂ ਸਿਆਣਦੀਆਂ ਸੀ, ਉਸ ਵਕਤ ਉਹ ਦੌਰਾ ਹੋਇਆ ਗਿਆ। ਬਾਬਾ ਜੀ, ਤੁਹਾਡੇ ਪਿੰਡ ਤੇ ਹਮਲਾ ਹੋ ਗਿਆ ਸੀ? ਹਮਲਾ ਨਹੀਂ ਹੋਇਆ ਸਾਡੇ ਪਿੰਡ 'ਚ, ਹਾਂ ਨਹੀਂ, ਨਿਕਲੇ ਆ, ਨਿਕਲੇ ਆ, ਹਾਂ ਸ਼ਾਮ ਨੂੰ ਦੱਸਿਆ ਗਿਆ ਉਹਨਾਂ, ਹਾਂ ਤੇ ਮਜ਼ਾਕ ਨੂੰ ਉਹਨਾਂ ਨੇ ਆਖਿਆ ਵੀ ਆਪਾਂ ਇੰਨੇ ਵਜੇ ਇੱਥੋਂ ਨਿਕਲਣਾ ਹੈ। ਦੋ ਦਿਨ ਬਾਅਦ ਵਿੱਚੋਂ, ਦੋ ਦਿਨ ਪਹਿਲੇ ਦੱਸਤਾ ਸੀ ਵੀ ਤੁਸੀਂ ਜੋ ਦਾਣੇ ਬਣਾਉਣੇ ਆ ਭੱਠੀਆਂ 'ਚੋਂ ਬਣਾ ਲਓ, ਆਪਾਂ ਚੱਲਦੇ ਹਾਂ। ਬਾਰੇ ਨੰਬਰਦਾਰ ਨੇ, ਹਾਂ ਬਾਰੇ ਨੰਬਰਦਾਰ ਨੇ ਜਿਸਲੇ ਦੱਸਿਆ ਵੀ ਆਪਾਂ ਇੱਥੋਂ ਨਿਕਲਣਾ ਹੈ, ਨਿਕਲਣਾ ਹੈ, ਹਰ ਅਦਰਾ ਗਦਰੀ ਪੈ ਰਹੀ ਹੈ ਕਹਿੰਦਾ ਮੁਲਕ ਹਰ ਪਿੰਡਾਂ 'ਚ। ਲੋਕ ਸੌਖੇ ਮੰਨ ਗਏ ਸੀ ਕਿ ਨਸਲਾਂ ਦੇ ਉੱਥੇ ਬੈਠੇ ਸੀ, ਬਾਪ ਦਾਦੇ ਉੱਥੇ ਬੈਠੇ ਸੀ, ਹੰਡੇ ਵਰਤੇ ਸੀ, ਉਹ ਬਾਰੇ ਨੰਬਰਦਾਰ ਦੇ ਕਹਿਣ 'ਤੇ ਫੌਰਨ ਲੋਕ ਤਿਆਰ ਹੋ ਗਏ ਸੀ ਵਿੱਚ, ਹਾਂ ਤਿਆਰ ਹੋ ਗਏ, ਪਿੰਡ ਸਾਰਾ ਤਿਆਰ ਹੋ ਗਿਆ। ਹਾਂ ਉਹਨਾਂ ਨੇ ਆਖਿਆ ਠੀਕ ਹੈ, ਕਿੰਨੇ ਵਜੇ ਕਹਿੰਦਾ ਦੱਸਾਂਗਾ। ਹਾਂ ਉਹ ਭਾਈ ਪਟਵਾਰੀ ਆਇਆ, ਹਾਂ ਉਹਦਾ ਮੁੰਡਾ, ਹਾਂ ਉਹਨੇ ਆ ਕੇ ਦੱਸਿਆ ਵੀ ਇਹ ਫਲਾਣੇ 'ਤੇ ਹਮਲਾ ਹੋ ਗਿਆ, ਫਲਾਣੇ ਪਿੰਡ 'ਤੇ, ਫਲਾਣੇ ਪਿੰਡ 'ਤੇ ਹਮਲਾ ਹੋ ਗਿਆ, ਇੱਧਰ ਹੋ ਰਿਹਾ ਵੀ ਹੁਣ ਟੱਪਣ ਨੂੰ ਰਸਤਾ। ਉਹਨਾਂ ਨੇ ਹੋਇਆ ਨਿਕਲੋ ਫਿਰ, ਬੀਗੜਾ ਕਹਿੰਦੇ ਸਾਰੇ ਇਕੱਠੇ ਹੁੰਦੇ ਜਾਂਦੇ, ਅੱਗੇ ਬੀਗੜ ਵਾਲਾ ਕਾਫਲਾ ਸੀ ਬਹੁਤ ਵੱਡਾ। ਹਾਂ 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 ਬੀਗੜ ਜਿਹੜੀ ਸੀ ਉਹ ਪਰਾਂ ਜ਼ਿਲ੍ਹਾ ਹਿਸਾਰ 'ਚ ਪੈ ਜਾਂਦੀ ਸੀ, ਹਾਂ ਫਤਿਹਾਬਾਦ ਵੱਲ ਜੈ ਜੈ, ਉਹ ਬਹੁਤਾ ਵੱਡਾ ਸੀ। ਹਾਂ ਅਤੇ ਉਸ ਕਾਫਲੇ 'ਚ ਅਸੀਂ ਯਾਰ ਰਲੇ ਇਕੱਠੇ ਹੁੰਦੇ ਗਏ। ਖਾਲੀ ਤੋਪ ਮਸਾਲਾ ਰੱਖਿਆ ਸੀ ਪਿੰਡ ਵਾਲਿਆਂ ਨੇ, ਬਸ ਜਦੋਂ ਕੋਈ ਕੋਈ ਦੇਖਦੇ ਸੀ ਉਦੋਂ ਮਾੜਾ ਚਲਾ ਦਿੰਦੇ ਸੀ, ਉਹ ਭੱਜ ਜਾਂਦੇ ਸੀ। ਹਿੰਦੂ ਲੋਕ ਬੁਲਦਲ ਹੁੰਦੇ ਨਾ, ਉਹ ਭੱਜ ਗਏ। ਸਿੱਖ ਹੈ ਨਾ ਜਿਹੜੇ, ਉਹ ਕੁਛ ਤਕੜੇ ਨਾ, ਖੂਨਾ ਰਹਿਜੀ ਜ਼ਿਆਦਾ ਸਿੱਖਾਂ ਨੇ ਕੀਤੀ ਆ, ਹਿੰਦੂਆਂ ਨੇ ਨਹੀਂ ਜ਼ਿਆਦਾ ਕੀਤੀ। ਫਿਰ ਜਿਸ ਵੇਲੇ ਤੁਸੀਂ ਘਰੋਂ ਨਿਕਲੇ ਹੋ, ਹਾਂਜੀ, ਫਿਰ ਤੁਸੀਂ ਘਰ ਦਾ ਕੋਈ ਸਮਾਨ ਸਮੂਨ ਚੁੱਕਿਆ ਸੀ? ਕੋਈ ਸਮਾਨ ਨਹੀਂ ਗਾ, ਖਾਣ ਪੀਣ ਦਾ ਕਿਹੜਾ ਸਮਾਨ ਹੈਗਾ, ਆਪਾਂ ਦੇ ਜਾਨਾਂ ਦੀ ਬਣ ਗਈ ਵੀ ਹੁਣ ਕਿੱਧਰ ਜਾਵਾਂਗੇ, ਕਿਵੇਂ ਆਵਾਂਗੇ, ਕਿੱਧਰ, ਸਮਝ ਆ ਗਈ ਨਾ, ਬੱਚੇ ਕਿੱਧਰ ਜਾਣਗੇ, ਆਪ ਕਿੱਥੇ ਜਾਵਾਂਗੇ ਹੈਂ। ਹੁਣ ਬਾਲੇ ਬਾਰਸ ਤਾਂ ਕੋਈ ਨਹੀਂ, ਅੱਲਾ ਹੀ ਹੈ। ਠੀਕ ਹੈ, ਫਿਰ ਨਿਕਲ ਪਏ, ਸ਼ਾਮ ਨੂੰ ਨਿਕਲ ਪਏ, ਸ਼ਾਮ ਨੂੰ ਨਿਕਲਿਆ 6-7 ਵਜੇ ਫਿਰ ਰਾਤ ਨੂੰ। ਠੀਕ ਹੈ, ਨਿਕਲਿਆ, ਦਾਣੇ ਕਿਸੇ ਨੇ ਬਣਾ ਲਏ, ਕਿਸੇ ਨੇ ਨਹੀਂ, ਕੋਈ ਪੱਲੇ ਬਣ ਲਏ, ਕੋਈ ਪਾਣੀ ਪੂਣੀ, ਛੱਪੜੀਆਂ 'ਚ ਬਾਰਿਸ਼ਾਂ ਜਾਈਆਂ, ਉਹਦੇ 'ਚ ਪਾਣੀ, ਮੈਂ ਜ਼ਹਿਰਾਂ ਘੋਲੀਆਂ ਹੋਈਆਂ। ਮੇਰਾ ਭਾਈ ਸੀਗਾ ਚਾਚੇ ਦਾ, ਤਾਏ ਦਾ ਪੁੱਤਰ, ਹਾਂ ਜਿਹੜਾ ਮੈਂ ਜੀ ਦੇ ਨਾਲ ਮੈਂ ਆਇਆ, ਹਾਂ ਉਹ ਰਾਸ਼ਨ ਲੈਣ ਗਿਆ ਰਸਤੇ 'ਚ, ਹਿੰਦੂ ਲੋਕਾਂ ਨੇ ਰਾਸ਼ਨ ਲਾ ਛੱਡੇ ਸੀ ਸਿੱਖਾਂ ਨੇ, ਫਿਰ ਉਹ ਫੈਰ ਮਾਰਦੇ ਸੀ ਬੰਦੇ ਨੂੰ, ਮਾਰ ਦਿੰਦੇ ਸੀ। ਹਾਂ ਉਹ ਲੈਣ ਗਿਆ, ਉਹਨੇ ਕੱਪੜਾ ਵਿਛਾਇਆ, ਜਿਸ ਵਕਤ ਉਹਨਾਂ ਨੂੰ ਫੈਰ ਛੱਡਤਾ, ਅੱਲਾ ਸ਼ੁਕਰ ਹੈ ਹੁਣ ਬਚ ਗਿਆ। ਅੱਛਾ ਬਚ ਗਿਆ ਉਹ, ਉਹਨੇ ਆਖਿਆ ਵੀ ਇੱਥੇ ਕੀ ਕਿਹੜਾ ਰਾਸ਼ਨ ਹੈ, ਉਹ ਖੁਣ ਪਿਆਣਿਆ ਨਿਕਲੀ, ਚਲੋ ਤੇ ਬੱਚੇ ਵੀ ਸਮਝ ਆ ਗਏ ਨਾ, ਚੀਕਾਂ ਮਾਰਨ ਰੋਣ ਵਿਚਾਰੇ ਕਿਸੇ ਵਕਤ 'ਚ।
ਉਹ ਵਕਤ ਹੈ ਨਾ ਜਿਹੜਾ ਯਾਦ ਆਉਂਦਾ, ਸਾਨੂੰ ਵੀ ਯਾਦ ਆ ਰੋਣਾ ਰੋਣਾ ਆਉਂਦਾ, ਕਿਹਨੂੰ ਸੁਣਾਈਏ ਅੱਲਾ ਤੋਂ ਸਵਾ ਕਿਹਨੂੰ ਸੁਣਾਈਏ। ਬਾਬਾ ਜੀ ਜਿਸ ਵੇਲੇ ਤੁਸੀਂ ਪਿੰਡੋਂ ਨਿਕਲੇ ਹੋ ਆਪਣੇ ਹੋ, ਕਿੱਧਰ ਨੂੰ ਟੁਰੇ ਸੀ, ਕਿਹੜੇ ਪਾਸੇ ਨੂੰ? ਸੋਨੇ ਦੀ ਕਿਸੇ ਨੂੰ ਕੀ ਜ਼ਰੂਰਤ ਸੀ, ਆਪਣੀ ਜਾਨਾਂ ਦੀ ਜ਼ਰੂਰਤ? ਸੋਨਾ ਵੀ ਨੀ ਚੁੱਕਿਆ, ਕੋਈ ਸ਼ਾਇ ਨੀ ਚੁੱਕਦੇ, ਦੁਕਾਨਾਂ ਭਰੀਆਂ ਛੱਡ, ਦੁਕਾਨਾਂ ਮਕਾਨ ਨਾ ਖੁੱਲੇ ਛੱਡੇ, ਸਮਝ ਆਏ? ਮਕਾਨ ਨਾ ਜਿਹੜੇ ਖੁੱਲੇ ਛੱਡਦੇ ਸੀ ਵੀ ਨਾ ਜੜੋ, ਨਾ ਕੁੰਡੇ ਨਾ ਜਾਂਦੇ, ਕੋਈ ਨਹੀਂ ਲਏ। ਜਿਹਨਾਂ ਲੋਕਾਂ ਕੋਲ ਸਰਮਾਇਆ ਹੈ ਵੀ ਸੀ ਨਾ, ਉਹਨਾਂ ਨੇ ਖੁਦ ਆਪਣੇ ਨਹਿਰਾਂ ਦੇ ਵਿੱਚ ਸੁੱਟਿਆ ਵੀ ਅਸੀਂ ਜਾ ਕੇ ਕੀ ਕਰਾਲਾ ਹੋਰ ਦੇ ਦੂਗਾ, ਪਰ ਆਪਣੀਆਂ ਜਾਨਾਂ ਦੀ ਜਾਨਾਂ ਬਚਾਓ। ਬਾਬਾ ਜੀ ਨਿਕਲ, ਫਿਰ ਅਗਲਾ ਪਿੰਡ ਕਿਹੜਾ ਆਇਆ? ਵੱਡੀ ਰਿਉਂਦ ਆ ਗਈ, ਛੋਟੀ ਰਿਉਂਦ ਆ ਗਈ, ਫਿਰ ਆ ਲੁਹਾਰਾ ਕੁਮਾਰਾ ਆ ਗਿਆ, ਸਮਝ ਆ ਗਈ ਨਾ? ਇਹ ਤੇਲੇ ਪਾਸੇ ਫਿਰ ਇਹ ਵੀ ਬਾਫਲਾ ਇਕੱਠਾ ਹੁੰਦਾ ਗਿਆ, ਦੋ ਜਗਾਫਲੇ ਸੀਗੇ ਸਾਰੇ। ਬਾਬਾ ਜੀ ਜਿਸਲੇ ਫਿਰ ਆਪਣੇ ਪਿੰਡੋਂ ਤੁਸੀਂ ਨਿਕਲ ਕੇ ਨਾਲ ਦੇ ਪਿੰਡ ਆ ਗਏ, ਉੱਥੇ ਬੈਠੇ ਰਹੇ ਜਾਂ ਉੱਥੋਂ ਤੁਰੇ ਆਏ? ਫਿਰ ਤੁਰੇ ਆਇਆ, ਉੱਥੋਂ ਬਾ ਪਿੰਡ ਨਾਲ ਰਲਦੇ ਆਏ ਨਾ, ਰਲਦੇ ਆਏ ਨਾ, ਉਹ ਪਿੰਡ ਵੀ ਉਵੇਂ ਉੱਠਦੇ ਆਏ ਜਿਵੇਂ ਅਸੀਂ ਆਏ ਹਾਂ ਨਾ, ਉਵੇਂ ਸਾਡੇ ਨਾਲ ਰਲਦੇ ਗਏ ਪਿੰਡਾਂ ਦੇ ਪਿੰਡ। ਮੈਂ ਆਇਆ, ਮੇਰੀ ਤਾਈ ਸੀ, ਅੱਖਾਂ ਤੋਂ ਮਤਾਤ ਸੀ, ਜਿਹਨ ਉਹਦਾ ਕੰਮ ਨਹੀਂ ਸੀ ਕਰਦਾ। ਇੱਕ ਨੇ ਉਸ ਮਾਈ ਨੂੰ ਮੈਂ ਫੜਿਆ, ਨਾਲ ਲਈ ਆਇਆ ਖਿੱਚ ਕੇ, ਕਹਿੰਦੇ ਬੱਚਾ ਮੈਂ ਨਹੀਂ, ਮੇਰਾ ਪੁੱਤਰ ਤਾਂ ਭੱਜ ਗਿਆ, ਅਤੇ ਤੂੰ ਮੇਰਾ ਪੁੱਤਰ ਹੈ, ਸਮਝ ਆ ਗਈ ਨਾ? ਉਹਨੇ ਮੈਨੂੰ ਪਾਲਿਆ ਸੀ, ਪਾਲਿਆ ਉਹਨੇ ਸੀ, ਮੈਂ ਉਹਨੂੰ ਨਹੀਂ ਛੱਡਿਆ। ਮੈਂ ਕਿਹਾ ਵੀ ਜੇ ਮਰਾਂਗੇ ਤਾਂ ਦੋਨਾਂ ਮਰਾਂਗੇ, ਜੇ ਨਿਕਲ ਗਏ ਤਾਂ ਅੱਲਾ ਤਾਲਾ ਸਾਡੇ 'ਤੇ ਰਹਿਮਤ ਕਰੇਗਾ। ਗੱਡੇ ਥੱਲੇ ਬਹਿ ਗਏ, ਸਿੱਖ ਭੱਜੇ, ਅਸੀਂ ਦੋਨੇ ਉਹ ਗੱਡੇ ਦੇ ਥੱਲੇ ਵੜਦੇ ਹਾਂ। ਲੇਕਿਨ ਠੀਕ ਹੈ, ਅੱਲਾ ਤਾਲਾ ਵਕਤ, ਉਹ ਜਿਸਲੇ ਆਉਂਦਾ ਰੋਣ ਆਉਂਦਾ, ਮੈਂ ਜਾਗੀ ਨਾ ਰੋਣ ਆਉਂਦਾ, ਮੰਜ਼ਿਲ ਜਿਹੜੀ ਵੇਖੀ ਹੈ ਅੱਲਾ ਤਾਲਾ ਕਿਸੇ ਨੂੰ ਨਾ ਵਿਖਾਵੇ, ਉਹੀ ਅਸਾ ਉਹ ਜਨਾਵਲੀ ਅਸੀਂ ਬੈਠੇ। ਮਖਾ ਮਾਈ ਬੋਲੀ ਨਾ, ਨਹੀਂ ਬੋਲੀ, ਚੁੱਪ ਰੱਖਣਾ। ਹਾਂ, ਘੋੜਿਆਂ ਦੀ ਦਮੜ ਸਿੱਖ ਭੱਜੇ, ਸਾਡੇ ਕੋਲੋਂ ਲੰਘ ਕੇ ਗਏ, ਚਲੋ ਠੀਕ ਹੈ। ਮੈਨੂੰ ਪਤਾ ਲੱਗਿਆ ਵੀ ਤੁਹਾਡੇ ਮੋਢਿਆਂ ਤੇ ਵੀ ਚੁੱਕਿਆ ਹੋਇਆ ਸੀ ਤੁਸੀਂ ਕਿਸੇ ਨੂੰ। ਮਾਈ ਸੀਗੀ, ਮਾਈ ਸੀ, ਹਾਂ, ਉੱਥੇ ਦੀ ਮੈਂ ਗੱਲ ਸੁਣਾਉਣ ਡਿਆ ਜੇ ਅਸੀਂ ਗੱਡੇ ਥੱਲੇ ਲੁਕੇ। ਅੱਛਾ, ਲੁਕੇ ਆ, ਉਹ ਹਮਲਾ ਤੁਹਾਡੇ ਤੇ ਕਿੱਥੇ ਹੋਇਆ ਸੀ, ਕਿਹੜੀ ਜਗ੍ਹਾ? ਸਾਡਾ ਹਮਲਾ ਹੋਇਆ ਸੀਗਾ ਰਸਤੇ ਦੇ ਵਿੱਚ, ਰਸਤੇ ਵਿੱਚ ਜੀ, ਲੁਹਾਰਾ ਘੁਮਾਰਾ, ਜਦੋਂ ਅਸੀਂ ਵੜਨ ਲੱਗਿਆ ਨਾ, ਕਹਿੰਦਾ ਲੁਹਾਰਾ ਘੁਮਾਰਾ ਬੈਠੇ ਹੈ, ਉਸ ਵਕਤ ਦੁਨੀਆ ਬੈਠੀ ਸੀ ਉੱਥੇ, ਵੀ ਉਹਨਾਂ ਕੋਲੇ ਹਰ ਕੋਲੇ ਅਸਲਾ ਸੀ, ਠੀਕ ਹੈ, ਹਰੇਕ ਕੋਲੇ ਅਸਲਾ ਸੀ, ਬੱਚੇ ਬੱਚੇ ਕੋਲੇ ਅਸਲਾ ਸੀ ਉਹ ਪਿੰਡਾਂ ਕੋਲ, ਉਹ ਫਿਰ ਉੱਥੇ ਹਮਲਾ ਹੋਇਆ, ਉੱਥੋਂ ਬੱਚੇ ਫਿਰ ਉਹਨਾਂ ਨੇ ਪੰਜਾਬ ਜੀ ਦੇ ਸਿੱਖ ਥੋੜੇ ਸੀਗੇ ਤੇ ਭੱਜ ਗਏ, ਠੀਕ ਹੈ, ਫਿਰ ਉਹ ਉੱਠੇ ਆ, ਫਿਰ ਅਸੀਂ ਇਕੱਠੇ ਉੱਠ ਉੱਠਦੇ ਹਾਂ। ਅੱਛਾ, ਉਹ ਮਾਈ ਨੂੰ ਹੈਗਾ, ਉਹ ਥੱਕ ਜਾਂਦੀ ਸੀ ਬੱਡੀ, ਅਤੇ ਕਮਜ਼ੋਰ ਤਾਂ ਬਹੁਤ ਸੀ, ਖੈਰ ਮੈਂ ਜੇ ਮਾੜੀ ਮੋਟੀ ਹਿੰਮਤ ਕੀਤੀ, ਚੁੱਕੀ ਲਿਆ, ਚੁੱਕ ਲਿਆ ਅੰਦਰ, ਤੁਸੀਂ ਸਾਰਾ ਰਾਹ, ਹਾਂ ਬਸ ਲੈ ਕੇ ਨਾ ਭੱਜ ਪੈਣਾ, ਤੁਰ ਪੈਣਾ, ਪੈਰ ਪੈਰ ਨੰਗੇ, ਸਮਝ ਗਰਮੀ ਜ਼ਿਆਦਾ, ਹਰ ਚੀਜ਼ ਤੁਸੀਂ ਆਪਣੀ ਤਾਈ ਨੂੰ ਆਪਣੇ ਮੋਢਿਆਂ 'ਤੇ ਚੁੱਕਿਆ, ਮੋਢਿਆਂ 'ਚ ਚੁੱਕਿਆ ਲੈ ਕੇ, ਮੈਂ ਤਕੜਾ ਸੀਗਾ ਬਸ, ਅਤੇ ਉਹਨੂੰ ਪਾਕਿਸਤਾਨ ਤੱਕ ਲੈ ਕੇ ਆਉਂਦਾ, ਪਾਕਿਸਤਾਨ 'ਚ ਲਿਆਉਂਦਾ। ਆ ਹੁਣ ਮੇਰੇ ਖਿਆਲ ਨਾਲ 5-8-10 ਸਾਲ ਹੋਏ ਫੌਜ ਦੀ। ਅੱਛਾ ਜੀ, ਇੰਨੀ ਦੇਰ ਉਹ ਜਿਉਂਦੀ ਰਹੀ? ਹਾਂ ਜੀ, ਔਰ ਸਿਰਫ ਮੈਂ ਸਮਝਣਾ ਵੀ ਅੱਲਾ ਪਾਕ ਨੇ ਉਹਦੀ ਜ਼ਿੰਦਗੀ ਲਿਖੀ ਸੀ, ਬਿਲਕੁਲ ਜ਼ਿੰਦਗੀ ਦਿੱਤੀ, ਬਚਾਉਣ ਦਾ ਬਹਾਨਾ ਤੁਹਾਨੂੰ ਬਣਾਇਆ। ਹਾਂ, ਉਹ 100 ਤੋਂ ਉੱਤੇ ਸੀ। ਅੱਛਾ ਅੱਛਾ, 100 ਸਾਲ ਤੋਂ ਉੱਤੇ ਸੀਗੀ, 2-3 ਸਾਲ। ਹਾਂ, ਦੰਦ ਨਾ ਜਿਹੜੇ ਉਹਦੇ ਨਵੇਂ ਆਉਣ ਲੱਗੇ। ਅੱਛਾ, ਤੇ ਔਖੇ ਤਾਂ ਤੁਸੀਂ ਬੜੇ ਹੋਏ ਹੋਵੋਗੇ। ਪਰੇਸ਼ਾਨ ਤਾਂ ਹੁੰਦਾ ਬੰਦਾ, ਕਿਤੇ ਕੀ ਕਰੇ, ਨਹੀਂ ਰਾਹ ਦਿਲ ਨਹੀਂ ਕੀਤਾ, ਰਸਤੇ 'ਚ ਨਾ ਪਾਣੀ ਪੀ ਸਕਦੇ ਸੀ ਨਾ ਕੁਛ। ਜਿਸ ਟਾਈਮ ਤੁਸੀਂ ਥੱਕ ਜਾਂਦੇ ਸੀ, ਹਾਂ, ਉਸਲੇ ਦਿਲ ਨਹੀਂ ਕਰਦਾ ਸੀ ਮਾਈ ਨੂੰ ਛੱਡ ਬਹਿ ਜਾਂਦੇ? ਨਾ, ਮੇਰਾ ਦਿਲ ਨਹੀਂ ਕੀਤਾ ਵੀ ਮੈਂ ਆਖਿਆ ਖਰ ਜ਼ਿੰਦਗੀ ਹੈ ਕਿ ਨਹੀਂ, ਮਰਨਾ ਕਿ ਜੀਣਾ, ਹੁਣ ਜੋ ਕੁਝ ਹੋਊਗਾ ਰੱਬ 'ਤੇ ਛੁੱਟੀ ਹੈ, ਅਸੀਂ ਤਾਂ ਰੱਬ 'ਤੇ ਛੁੱਟੀ, ਠੀਕ ਹੈ, ਮੈਂ ਜਾ ਗਈ ਨਾ, ਅੱਲਾ ਨੇ ਚੰਗੀ ਕਰਨੀ,
जे अल्लाह ने बन्ने लाना तो बन्ने ला देगा, जे मरना तो इत्थे मरना। अच्छा, फिर तुसी ये सफर किन्ने दिनां च मुकम्मल कीता? असी सफर बहुत कीता, रात दिन टुरे जांदा, रुके नहीं। नो, जे किते देखना फिर रात विच उत्थे बह जाना माड़ा जिहा, सांह कढ़ लो भी आसे पासे, फिर बंदे जिहड़े है ना को असले आले जां कोई घोड़ियां घाड़ियां आले रख रखण आले ओह फिर आसे पासे ना पिंड दे ठीक है पांदे। अच्छा, निगरानी करदे सी पूरी। ठीक है, जिस वेले देखना भी हुण कोई नहीं, दिन निकलण वाला, चलो भजो घंटा दो घंटे पे भजना की, फिर तुर पैंदे समझ रस्ते च बारिशां आंदियां, जे बारिशां आईयां तो तां भी खून नजर आंदा सी। बाबा जी, अपना रुपया पैसा दौलत कोई शय नहीं, हर शय तुसी इस पाकिस्तान दे खातिर छड्डे, उत्थे छड्डे, अल्लाह देगा, एहो सी भी अल्लाह ने देना, ओदे आसरे चले, देखोंगे की होंदा। फिर पाकिस्तान तुसी किन्ने दिन च पड़े आए? सानू फिर ओ ए हैगा महीना क लग गया, महीने से ज्यादा। राज फिर तुहाडे ते होर हमला कोई नहीं होया? होए, केड़ी जगह? पिंड तो मैनू याद नहीं गा, होगा है सिखा दे पिंड, रस्ते दे विच ही हो जांदे, जिहड़े वेखे ना भी थोड़ा जिहा गाफला हैगा उधर पे उसे को पै जांदे। अच्छा अच्छा, जे कोई जरा फसलां ते लुक जांदे सी, कोई किते लुक जांदे, अल्लाह ताला रहमत कर। ठीक है, फिर तुसी टुरे आए, टुरे आए, टुरे आए। मैं फिर ना जो बीकानेर नहर से आया ना, उत्थे लुहार को मारा, फिर वो कतल हो गया, वो पिछे रह गए सी, लुहार को मारा ना जो गाफला, वो पिंड वो पिछे रह गए सी, उन्हें आख्या असीं आलिया ते जावांगे, समझ आ गई ना, वो फिर उत्थे कतल हो गया बीकानेर वाली नहर। हाँ, बीकानेर नहर से पुल दे उत्ते होए, उत्थे कतल, लोगों ने जोड़े असले से ना लुकोते थे भी पाकिस्तान आने वाला है, तुम अफवाह ने जोड़े असले है ना वो संभाल के रखो, लोगों ने टिब्बे से नपते इतलाशी होगी, समझ आ गई ना, कोई इस तरह बहाने नाल मर जाते, कोई हमला करा देंगे, कोई कर जाता, कोई मार जाता, कोई बच जाते, बस ये है पानी पानी नजर है, खून खून ही नजर आया, समझ आ गई ना। नहर अज कल जो वेखो ना तो वह बैड़ वो बिच डिगदी नहर के, कोई हैगा तुम अज वेखो ना तो भैन करोड़ रुपए की बैड़, करोड़ रुपए की इस पाकिस्तान। वो बैड़ की चीज सी? वो डिगी पानी पीने लगी, पानी पीने लगी साढ़े सामने, चलगी बीक नहर के बच्चे जा डिगी, निकल निकल नहीं सकती, बड़ी कोशिश की उन्हें। अच्छा, वो जिहड़ा मैनू मुंडे दसदे पए सी भी एक संदूक दे विच सारा समान सी कीमती, वो संदूक विच सड़ता सी नहर दे, वो कौन किन्ने सकया सी? वो ये सीगे साडे डुगर सीगे, हाँ, लंबरदार जा सीगे, हाँ, वो उन्होंने चीजा ना जेड़ी कुछ जेड़े कारोबार कर रहे हैं, हाँ, जेड़े कोई थोड़ कुछ जिया सी उन्हां ने माड़ा मोटा कोई करके जो कपड़ा लीड़ा कोई कोई देखिया भी रस्ते दे विच पावांगे, कोई जीवर जूवर पाले, कोई कुछ पाले, कोई कुछ पाले, समझ आ गई ना, उन्होंने लोग जिस वे देखिया भी हुण सानू मौत नजर आती है, लेकिन हर चीज सुट दिती। बाबा जी, मैनू ये दसो फिर तुसी पाकिस्तान अपड़े आए जी, एक बारी तुसी लखों कख हो गए, लखों कख हो गए, कख हो गए, फिर अल्लाह पाक ने अज तुहानू इस मंजिल ते रखिया है, दै जहानिया शहर पूरा तुहाडा है, रब दा तुहाडे ते बड़ा फजल है, जो मैं वेख्या है तुहाडे बेटे माशाला इत्थे पंजाब असैंबली दा इलैक्शन लड़दे ने, और हाजी यूसुफ साहब उन्हां दा एक नां है, पूरे शहर च उन्हां दे नां दा डंका वजदा है, ते अल्लाह दा बड़ा फजल है। सानू एक गल सुनाओ, ये बड़े लोग जिहड़े जिंदगी दे अगे हालातां अगे हौसला हार के बैठे ने, ਉਹਨਾਂ ਲਈ ਇਹ ਸਬਕ ਹੋਣਾ ਹੈ ਕਿ ਦੇਖੋ ਤੁਸੀਂ ਜ਼ੀਰੋ ਹੋ ਗਏ ਇੱਕ ਵਾਰੀ, ਲੇਕਿਨ ਹੌਸਲਾ ਨਹੀਂ ਹਾਰਨਾ ਚਾਹੀਦਾ। ਫਿਰ ਤੁਸੀਂ ਕਿਵੇਂ ਉੱਠੇ ਤੇ ਅੱਜ ਮਾਸ਼ਾਅੱਲਾ ਅੱਲਾਹ ਪਾਕ ਦੇ ਫਜ਼ਲ ਨੇ ਤੁਹਾਡੇ ਤੇ, ਕਿਵੇਂ ਪਾਕਿਸਤਾਨ 'ਚ ਆ ਕੇ ਕਿਵੇਂ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ? ਮਿਹਨਤ ਮਜ਼ਦੂਰੀਆਂ ਕਰਦੇ ਰਹੇ। ਅੱਛਾ, ਹਾਂਜੀ, ਮਿਹਨਤ ਮਜ਼ਦੂਰੀਆਂ,
ਲੋਕਾਂ ਦੀਆਂ ਕਰਦੇ ਰਹੇ। ਸਮਝ ਆ ਗਈ ਨਾ? ਬੱਚੇ ਜਦੋਂ ਜਵਾਨ ਹੋ ਗਏ ਫਿਰ ਆਪਦੇ ਆਪ ਸ਼ੁਰੂ ਹੋ ਗਿਆ ਕੰਮ, ਬੱਚੇ ਕਰ ਲਾ ਕੇ। ਸਮਝ ਆ ਗਈ ਨਾ? ਸ਼ੁਕਰ ਅੱਲਾਹ ਤਾਲਾ ਦਾ, ਸ਼ੁਕਰ ਅਦਾ ਕੀਤਾ। ਹਾਜੀ ਮੁਹੰਮਦ ਯੂਸਫ ਸਾਹਿਬ ਜਿਹੜੇ ਨੇ ਉਹ ਬਾਬਾ ਜੀ ਦੇ ਬੇਟੇ ਨੇ, ਔਰ ਜਿਹਨਾਂ ਦਾ ਮੈਂ ਜ਼ਿਕਰ ਕੀਤਾ ਕਿ ਮੈਂਬਰ ਪੰਜਾਬ ਅਸੈਂਬਲੀ ਦਾ ਇਲੈਕਸ਼ਨ ਵੀ ਲੜਦੇ ਨੇ ਜਹਾਨੀਆਂ ਤੋਂ। ਔਰ ਦੇਖੋ ਇਹ ਉਹ ਲੋਕ ਨੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਆਪਣੀ ਇੱਕ ਇੱਕ ਚੀਜ਼ ਉੱਥੇ ਛੱਡ ਦਿੱਤੀ, ਦੁਕਾਨਾਂ ਛੱਡਤੀਆਂ, ਔਰ ਸੋਨੇ ਦਾ ਕਾਰੋਬਾਰ ਸੀ, ਸੋਨਾ ਨਹੀਂ ਚੁੱਕਿਆ, ਹਾਲਾਂਕਿ ਉਹ ਕਿਸੇ ਬੈਗ ਦੇ ਵਿੱਚ ਕਿਸੇ ਚੀਜ਼ 'ਚ ਜਾਂ ਝੋਲੇ ਦੇ ਵਿੱਚ ਪਾਇਆ ਜਾ ਸਕਦਾ ਸੀ, ਲੇਕਿਨ ਜਾਨ ਦੀ ਇੰਨੀ ਫਿਕਰ ਸੀ ਕਿ ਕੋਈ ਚੀਜ਼ ਨਹੀਂ ਚੁੱਕੀ, ਉਵੇਂ ਭੱਜ ਖੜੋਤੇ ਉੱਥੋਂ। ਔਰ ਫਿਰ ਪਾਕਿਸਤਾਨ 'ਚ ਇੱਕ ਵਾਰੀ ਆ ਕੇ ਜ਼ੀਰੋ ਔਰ ਮਜ਼ਦੂਰੀਆਂ ਕੀਤੀਆਂ, ਔਰ ਫਿਰ ਦੁਬਾਰਾ ਬਾਬਾ ਜੀ ਇਹ ਸੋਨੇ ਦੇ ਕੰਮ ਵੱਲ ਕਿਵੇਂ ਆਏ? ਸੁਨਿਆਰਿਆਂ ਦਾ ਜਿਹੜਾ ਕੰਮ ਸੀ ਇਹਦੇ ਵੱਲ ਇਹ ਕੰਮ ਕਰਦੇ, ਵਡੇਰੇ ਕਰਦੇ ਸੀਗੇ। ਠੀਕ ਹੈ, ਹਾਂ ਵਡੇ ਹਨ ਜਿਹੜੇ ਉਹ ਕਰਦੇ ਸੀਗੇ। ਹਾਂ, ਤੇ ਫਿਰ ਪਾਕਿਸਤਾਨ ਆਉਣ ਫਿਰ ਵੀ ਇੱਥੇ ਕਰਦੇ ਰਹੇ, ਮੈਂ ਮਾੜਾ ਮੋਟਾ ਕੁਝ ਕਰਦਾ ਰਿਹਾ, ਇੱਥੇ ਮਿਹਨਤ ਮਜ਼ਦੂਰੀ ਕਰਦਾ ਰਿਹਾ, ਸੁਨਿਆਰਿਆਂ ਦੀ ਕਰਦਾ ਰਿਹਾ। ਫਿਰ ਕਿੰਨੇ ਸਾਲ ਬਾਅਦ ਆਪਣਾ ਕੰਮ ਸ਼ੁਰੂ ਕਰ ਲਿਆ ਸੀ? ਫਿਰ ਜਦੋਂ ਬੱਚੇ ਜਵਾਨ ਹੋ ਗਏ, ਅੱਲਾਹ ਕੀਤਾ, ਮੈਂ ਸ਼ੁਕਰ ਅਦਾ ਕੀਤਾ, ਕੋਈ ਇਹਨੂੰ ਕੰਮ ਸਿਖਾਇਆ, ਕੋਈ ਉਹਨੂੰ ਸਿਖਾਇਆ, ਕਦੇ ਕਿਸੇ ਕੋਲੋਂ ਕਦੇ ਕਿਸੇ ਕੋਲੋਂ ਕੰਮ ਸਿਖਾ ਕੇ, ਤੇ ਅੱਲਾਹ ਤਾਲਾ ਨੇ ਦੁਆ ਕੀਤੀ, ਯਾ ਅੱਲਾਹ ਨਾ ਪੈਰਾਂ ਪਾਰ ਖੜਾ ਕਰ। ਬੜੀ ਗੱਲ, ਬੜੀ ਗੱਲ। ਤੇ ਬਾਬਾ ਜੀ ਕਦੇ ਪਿੰਡ ਯਾਦ ਆਉਂਦਾ ਅਜੇ ਵੀ ਆਪਣਾ ਪਿਛਲਾ? ਹਾਂ ਯਾਦ ਤਾਂ ਆਉਂਦਾ। ਹਾਂ, ਜਿਸ ਵੇਲੇ ਉਹ ਯਾਦ ਆਉਂਦਾ, ਯਾਰ ਬੇਲੀ ਵੀ ਯਾਦ ਆ ਜਾਂਦੇ ਨਾ, ਸਮਝ ਆ ਗਏ ਨਾ? ਜਿਸ ਵਕਤ ਫਿਰ ਉਹ ਦੌਰ ਵੇਖੀਂਦਾ ਨਾ, ਫਿਰ ਅੱਖਾਂ ਤੋਂ ਆਸੂ ਆ ਜਾਂਦੇ, ਅੱਖਾਂ ਮੀਚ ਲੈਂਦੀਆਂ। ਹਾਜੀ ਸਾਹਿਬ, ਐਡਾ ਵੱਡਾ ਕਾਰੋਬਾਰ ਪਿੱਛੇ ਪਿਛਲੇ ਪਿੰਡ ਵਿੱਚ, ਕਿ ਤੁਹਾਡੇ ਬਜ਼ੁਰਗ ਸੁਨਿਆਰੇ ਸਨ, ਉਸ ਵੇਲੇ ਦੇ ਰਾਠ ਸਾਹੂਕਾਰ ਜਿਨ੍ਹਾਂ ਕੋਲ ਦੌਲਤ ਹੀ ਦੌਲਤ ਸੀ, ਔਰ ਵੱਡਾ ਘਰ ਤੁਹਾਡਾ ਗਿਣਿਆ ਜਾਂਦਾ ਸੀ ਉਸ ਜਗ੍ਹਾ 'ਤੇ, ਫਿਰ ਛੱਡ ਕੇ, ਜਿਵੇਂ ਬਜ਼ੁਰਗਾਂ ਨੇ ਸਾਨੂੰ ਦੱਸਿਆ ਕਿ ਹਰ ਚੀਜ਼ ਛੱਡ ਕੇ ਨੱਸੇ ਉੱਥੋਂ, ਜਾਨ ਬਚਾ ਕੇ ਪਾਕਿਸਤਾਨ ਆਏ, ਇੱਥੇ ਆ ਕੇ ਮਿਹਨਤਾਂ ਕੀਤੀਆਂ, ਮਜ਼ਦੂਰੀਆਂ ਕੀਤੀਆਂ, ਔਰ ਅੱਜ ਅੱਲਾਹ ਪਾਕ ਨੇ ਤੁਹਾਨੂੰ ਇੱਕ ਵਾਰੀ ਫਿਰ ਰੰਗ ਭਾਗ ਲਾ ਦਿੱਤੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਯਕੀਨਨ ਇਹਦਾ ਹੀ ਤੁਹਾਡੀ ਮਿਹਨਤ ਹੈ, ਅਮਲ ਦਖਲ ਹੈ, ਸਭ ਕੁਛ, ਤੁਹਾਡੀ ਇਮਾਨਦਾਰੀ, ਤੁਸੀਂ ਇੱਕ ਨਾਂ ਬਣਾਇਆ। ਲੇਕਿਨ ਅਸੀਂ ਕਹਾਣੀ ਸੁਣਨਾ ਚਾਹੁੰਦੇ ਹਾਂ ਕਿ ਦੁਬਾਰਾ ਕੱਖੋਂ ਲੱਖ ਤੁਸੀਂ ਦੁਬਾਰਾ ਹੋ ਗਏ, ਇਹ ਦੱਸੋ ਸਾਨੂੰ ਕਿਵੇਂ ਕਿਵੇਂ ਤੁਹਾਡੇ ਬਜ਼ੁਰਗਾਂ ਨੇ ਇੱਥੋਂ ਤੱਕ ਪਹੁੰਚਾਇਆ ਤੁਹਾਨੂੰ? ਆਊਜ਼ ਬਿੱਲਾਹ ਮਿਨ ਸ਼ੈਤਾਨ ਰਜੀਮ, ਬਿਸਮਿਲਲਾਹਿ ਰਹਿਮਾਨ ਰਹੀਮ। ਇਸ ਤਰ੍ਹਾਂ ਜੀ, ਅੱਲਾਹ ਤਾਲਾ ਦੇ ਫਜ਼ਲੋ ਕਰਮ, ਅੱਬਾ ਜੀ ਜਦੋਂ ਹਿੰਦੁਸਤਾਨ ਜੋ ਪਾਕਿਸਤਾਨ 'ਚ ਆਏ ਨਾ, ਅੱਬਾ ਜੀ ਇਹਨਾਂ ਨੇ ਬੜਾ ਤਕਲੀਫਾਂ ਸਹੀਆਂ ਨੇ, ਅੱਬਾ ਜੀ ਬਿਮਾਰ ਵੀ ਹੋਏ ਨੇ, ਮੂੰਹ 'ਚੋਂ ਖੂਨ ਵੀ ਆਉਣ ਲੱਗ ਗਿਆ ਸੀ, ਅੱਬਾ ਜੀ ਨੇ ਸਾਨੂੰ ਬੜਾ ਔਖਾ ਪਾ ਲਿਆ। ਫਿਰ ਅਸਾਂ ਪੜ੍ਹਾਈ ਕਰਦੇ ਸੀ, ਸਾਡੇ ਕੋਲ ਇੰਨਾ ਵੈਕੈਂਸੀਆਂ ਨਹੀਂ ਸੀ ਪੜ੍ਹਾਈ ਕਰਨ ਵਾਲੀਆਂ, ਅਸਾਂ ਨਾਗਰ ਨੇ ਪੜ੍ਹਦੇ ਰਹਿੰਦੇ। ਠੀਕ ਹੈ, ਅਸਾਂ ਫਿਰ ਅੱਬਾ ਜੀ ਦਾ ਹੱਥ ਅੱਬਾ ਜੀ ਨੇ ਸਾਨੂੰ ਜਿਸ ਤਰੀਕੇ ਨਾਲ ਪਾ ਲਿਆ, ਅਸਾਂ ਫਿਰ ਅੱਬਾ ਜੀ ਦਾ ਹੱਥ ਵਟਾਉਣ ਦੀ ਖਾਤਰ ਨਾ ਅਸਾਂ ਕੰਮ ਕੀਤੇ, ਕੋਈ ਕਿਹੜਾ ਕੰਮ, ਅਸਾਂ ਇਹ ਨਹੀਂ ਦੇਖਿਆ ਇਹ ਕੰਮ ਛੋਟਾ ਹੈ ਜਾਂ ਬੜਾ ਹੈ। ਅੱਛਾ, ਹਾਂਜੀ, ਅਸਾਂ ਕੰਮ ਕੀਤਾ, ਸਾਡੇ ਸੁਨਿਆਰੇ ਭਾਈ ਸੀ, ਇਹ ਨਾ ਹੀ ਕਹਿੰਦਾ, ਅਸਾਂ ਇਹ ਨਹੀਂ ਸੋਚਿਆ ਸਾਡੇ ਸੁਨਿਆਰੇ ਭਾਈ ਇੰਨਾ ਕਾਰੋਬਾਰ ਕਰਦੇ ਨੇ, ਅਸਾਂ ਨਾ ਕੀ ਕਹਿੰਦਾ ਨਾ ਆਹ ਛੋਟਾ ਕੰਮ, ਅਸਾਂ ਪਿੱਤਲ ਦਾ ਮਾਲ ਤੱਕ ਵੇਚਿਆ ਥੜੇ 'ਤੇ ਬੈਠ ਕੇ। ਉਸ ਤੋਂ ਬਾਅਦ ਅੱਬਾ ਜੀ ਨੇ ਸਾਨੂੰ ਨਾ ਕੀ ਕਹਿੰਦਾ ਸ਼ਗਿਰਦ ਬਣਾ ਕੇ ਭੇਜਿਆ, ਲੋਕਾਂ ਦੇ ਬਾਅਦ ਸ਼ਗਿਰਦੀ ਦਾ ਕੰਮ ਕੀਤਾ। ਅਸਾਂ ਤਕਰੀਬਨ ਜਹਾਨੀਆਂ ਜੀ ਜਿੰਨੇ ਵੀ ਸੁਨਿਆਰੇ ਨਾ ਸਾਰਿਆਂ ਨੇ ਚਲਾਈ ਦਾ ਕੰਮ ਕੀਤਾ, ਅਸਾਂ ਮਿਹਨਤ ਕੀਤੀ ਆ, ਅੱਲਾਹ ਤਾਲਾ ਨੇ ਸਾਨੂੰ ਮਿਹਨਤ ਦਾ ਫਲ ਦਿੱਤਾ, ਅਤੇ ਮਿਹਨਤ ਦਾ ਅੱਲਾਹ ਤਾਲਾ ਨੇ ਤੁਹਾਨੂੰ ਫਲ ਦਿੱਤਾ, ਉਹ ਇਨਸ਼ਾਅੱਲਾ ਉਹ ਫਲ ਤੁਹਾਡੇ ਸਾਹਮਣੇ ਆ। ਅਸਾਂ ਛੋਟੇ ਕੰਮ ਨੂੰ ਛੋਟਾ ਨਹੀਂ ਸਮਝਿਆ ਅਤੇ ਬੜੇ ਕੰਮ ਨੂੰ ਅਸਾਂ ਬੜਾ ਨਹੀਂ ਸਮਝਿਆ, ਅਸਾਂ ਮਿਹਨਤ ਕੀਤੀ ਹੈ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ, ਨਾ ਕਿਸੇ ਦਾ ਹੱਥ ਖਾਧਾ ਅੱਜ ਤੱਕ, ਨਾ ਕਿਸੇ ਸਾਡੇ ਵਾਲਦ ਸਾਹਿਬ ਨੇ ਕਿਸੇ ਦਾ ਹੱਥ ਖਾਧਾ, ਨਾ ਅਸਾਂ ਕਿਸੇ ਦਾ ਹੱਥ ਖਾਧਾ, ਅਸਾਂ ਜੋ ਕੀਤਾ ਆਪਦੀ ਇਮਾਨਦਾਰੀ ਨਾਲ ਇੱਥੇ ਬੈਠ ਕੇ ਕੰਮ ਕੀਤਾ। ਇਸ ਤੋਂ ਬਾਅਦ ਮੈਂ ਬੜਾ ਸੀ, ਮੇਰੇ ਭਾਈ ਸਾਰੇ ਛੋਟੇ ਸੀ। ਠੀਕ ਹੈ, ਮੈਂ ਉਹਨਾਂ ਨੂੰ, ਅੱਬਾ ਜੀ ਮੇਰੇ ਨਾਲ ਸੀ, ਉਹਨਾਂ ਨੂੰ ਨਾਲ ਬਿਠਾ ਕੇ ਸਾਰਿਆਂ ਨੂੰ ਕੰਮ ਜਿਵੇਂ ਜਿਵੇਂ ਕੰਮ ਆਉਂਦਾ ਸੀ ਉਵੇਂ ਉਵੇਂ ਸਿਖਾਇਆ ਉਹਨਾਂ ਨੂੰ, ਸਾਰੇ ਆਪੋ ਆਪਣੀਆਂ ਦੁਕਾਨਾਂ ਬਣਾ ਲਈਆਂ ਉਹਨਾਂ ਨੇ। ਜਦੋਂ ਉਹਨਾਂ ਨੇ ਆਪੋ ਆਪਣੀਆਂ ਦੁਕਾਨਾਂ ਬਣਾ ਲਈਆਂ ਫਿਰ ਮੈਂ ਆਪਦੀ ਦੁਕਾਨ ਲੈ ਕੇ ਬਹਿ ਗਿਆ। ਠੀਕ ਹੈ, ਅਲਹਮਦੁਲਿਲਾ ਅੱਜ ਇਹ ਸਾਰੀਆਂ ਮਾਸ਼ਾਅੱਲਾ ਮੇਰੇ ਬੱਚਿਆਂ ਦੀਆਂ ਪੰਜ ਦੁਕਾਨਾਂ ਨੇ।
ਇਸ ਜਹਾਨੀਆਂ ਸ਼ਹਿਰ ਚ? ਹਾਂਜੀ, ਮੇਰੇ ਬੱਚਿਆਂ ਦੀਆਂ ਪੰਜ ਦੁਕਾਨਾਂ, ਜਿਊਲਰੀ ਦੀਆਂ? ਹਾਂਜੀ, ਤੇ ਮੇਰੇ ਭਾਈਆਂ ਦੀਆਂ ਦੁਕਾਨਾਂ ਨੇ, ਚਾਰ ਮੇਰੇ ਭਾਈਆਂ ਦੀਆਂ ਦੁਕਾਨਾਂ ਨੇ। ਹਾਂ ਹਾਂ, ਅਲਹਮਦੁਲਿਲਾ ਇਸ ਜਹਾਨੀਆਂ ਦੇ ਵਿੱਚ ਸਾਡੀ ਮਖਦੂਮ ਰਸ਼ੀਦ ਵੀ ਇੱਕ ਦੁਕਾਨ ਹੈਗੀ ਹੈ ਸੁਨਿਆਰਿਆਂ ਦੀ। ਅੱਛਾ। ਹਾਂਜੀ, ਤੇ ਸਾਡਾ ਇੱਕ ਨਾਮ ਹੈ, ਅੱਲਾਹ ਤਾਲਾ ਇਹ ਨਾਮ ਬਣਾਈ ਰੱਖੇ, ਸੋਹਣੇ ਰੱਬ ਦਾ ਬੜਾ ਕਰਮ ਹੈ ਸਾਡੇ ਤੇ। ਤੇ ਅਸਾਂ ਨੂੰ ਅੱਲਾਹ ਤਾਲਾ ਨੇ ਕਿਸੇ ਦਾ ਮੁਹਤਾਜ ਨਹੀਂ ਕੀਤਾ, ਅੱਲਾਹ ਤਾਲਾ ਨੇ ਆਪਦਾ ਹੀ ਮੁਹਤਾਜ ਕੀਤਾ। ਹਾਜੀ ਸਾਹਿਬ, ਸਾਨੂੰ ਇਹ ਦੱਸੋ ਕਿਹੜੇ ਸਨ ਵਿੱਚ ਤੁਸੀਂ ਆਪਣੀ ਦੁਕਾਨ ਬਣਾ ਲਈ ਸੀ? ਇਹ ਸਮਝੋ ਜੀ, ਅਸਾਂ ਪਹਿਲੇ ਦੁਨੀਆਪੁਰ ਰਹਿੰਦੇ ਸੀ। ਹਾਂ, ਦੁਨੀਆਪੁਰ ਦੇ ਵਿੱਚੋਂ ਅਸਾਂ ਮੇਰੇ ਖਿਆਲ 70-75 'ਚ ਆ ਗਿਆ ਸੀ। ਉਸ ਤੋਂ ਬਾਅਦ ਕੰਮ ਸਿੱਖਿਆ, ਅਸਾਂ ਕਬੀਰ ਵਾਲੇ ਕੰਮ ਸਿੱਖਣ ਵਾਸਤੇ ਚਲੇ ਗਿਆ ਸੀ ਮੈਂ। ਫਿਰ ਉਸ ਤੋਂ ਬਾਅਦ ਅਸਾਂ ਦੁਕਾਨ ਬਣਾਈ, ਆਪਦੀ ਦੁਕਾਨ ਬਣਾਈ ਸਨ 75-76 'ਚ। ਔਰ ਦੁਕਾਨ ਸ਼ੁਰੂ ਕਰਨ ਵਾਲੇ ਤੁਸੀਂ ਸੀ? ਹਾਂਜੀ, ਅੱਬਾ ਜੀ ਅਤੇ ਮੈਂ। ਅੱਛਾ, ਹਾਂਜੀ। ਕਿਹੜੀ ਜਗ੍ਹਾ ਪਹਿਲੀ ਦੁਕਾਨ ਬਣਾਈ ਸੀ? ਇੱਥੇ ਸ਼ਹਿਰ ਜਾਣੇ 'ਚ ਬਣਾਈ ਸੀ। ਇੱਥੇ ਬੱਬਲ ਮਾਰਕੀਟ ਹੈਗੀ ਹੈ, ਬੱਬਲ ਮਾਰਕੀਟ ਦੁਕਾਨ ਬਣਾਈ ਸੀ ਕਿਰਾਏ 'ਤੇ ਲੈ ਕੇ। ਅੱਛਾ, ਹਾਂਜੀ। ਉਸ ਤੋਂ ਬਾਅਦ ਫਿਰ ਅਸਾਂ 12,000 ਰੁਪਈਆ ਐਡਵਾਂਸ ਦੇ ਕੇ 500 ਰੁਪਏ ਕਿਰਾਏ 'ਤੇ ਨਾਲ ਵਾਲੀ ਦੁਕਾਨ ਅਲ ਮਦੀਨਾ ਹੱਟੀ ਲਈ ਸੀ। ਠੀਕ ਹੈ। ਹਾਂਜੀ, ਉਹ ਅਸਾਂ ਆ ਗਿਆ ਸੀ ਸਨ 81-82 'ਚ ਇੱਥੇ। ਹਾਂ, ਫਿਰ ਅੱਲਾਹ ਤਾਲਾ ਦੇ ਫਜ਼ਲੋ ਕਰਮ ਨਾਲ ਮੇਰੇ ਭਾਈ ਵੀ ਹੋ ਗਏ ਬਰਾਬਰ ਦੇ, ਉਹ ਵੀ ਨਾਲ ਕੰਮ ਕਰਨ ਲੱਗ ਗਿਆ। ਅਸਾਂ ਮਿਹਨਤ ਕੀਤੀ ਹੈ। ਪਹਿਲੀ ਦੁਕਾਨ ਕਿਸ ਨਾਂ ਤੋਂ ਬਣਾਈ ਸੀ? ਪਹਿਲੀ ਦੁਕਾਨ ਅਸਾਂ ਬਣਾਈ ਸੀ ਯੂਨਸ ਜੂਲਰ ਦੇ ਨਾਂ। ਯੂਨਸ, ਯੂਨਸ ਕਿੰਨਾ ਦਾ ਨਾਂ? ਮੇਰਾ ਭਾਈ ਛੋਟਾ ਹੈ। ਅੱਛਾ, ਉਹਨਾਂ ਦੇ ਨਾਂ ਤੋਂ ਪਹਿਲੀ ਦੁਕਾਨ ਬਣਾਈ। ਔਰ ਅੱਜ ਮਾਸ਼ਾਅੱਲਾ ਪੂਰੇ ਸ਼ਹਿਰ 'ਚ ਕਿੰਨੀਆਂ ਦੁਕਾਨਾਂ ਤੁਹਾਡੀਆਂ ਨੇ ਕੁੱਲ ਮਿਲਾ ਕਰਕੇ, ਭਾਈਆਂ ਦੀਆਂ ਤੁਹਾਡੀਆਂ ਸਾਰਿਆਂ ਦੀਆਂ? ਤਕਰੀਬਨ 4-5-6-7 ਦੁਕਾਨਾਂ ਨੇ ਜਾਣੇ। 7 ਜਿਊਲਰੀ ਦੀਆਂ 7 ਦੁਕਾਨਾਂ ਅੱਜ ਜਹਾਨੀਆਂ ਸ਼ਹਿਰ ਦੇ ਵਿੱਚ ਤੁਹਾਡੀ ਫੈਮਿਲੀ ਦੀਆਂ? ਫੈਮਿਲੀ ਦੀ ਕਿਹਾ ਜੀ, ਮੇਰੇ ਵਾਲਦ ਸਾਹਿਬ ਦੀਆਂ, ਸਮਝੋ ਵਾਲਦ ਸਾਹਿਬ ਦੀ ਔਲਾਦ ਦੀਆਂ। ਹਾਂ, ਹੁਣ ਮੈਨੂੰ ਗੱਲ ਇੱਕ ਯਾਦ ਆ ਗਈ ਵੀ ਇਹ ਜਦੋਂ ਇੰਡੀਆ 'ਚੋਂ ਆਏ ਨੇ, ਇਹ ਕਿੰਨੇ ਭੈਣ ਭਰਾ ਸੀ ਬਾਬਾ ਜੀ? ਦੋ ਭੈਣ ਭਰਾ ਸੀ, ਬਸ ਅੱਬਾ ਜੀ ਇਕੱਲੇ ਆਏ ਸੀ। ਅੱਛਾ, ਇੱਕ ਹੀ ਇੱਕ ਮੁੰਡਾ ਸੀ, ਇੱਕ ਭੈਣ ਸੀ। ਅੱਜ ਇਹਨਾਂ ਦੀ ਆਲ ਔਲਾਦ ਕਿੰਨੀ ਹੈ? ਇਹ ਤਕਰੀਬਨ ਹਿਸਾਬ ਕਿਤਾਬ ਕਰਕੇ ਨਾ ਜੀ, 100 ਤੋਂ ਉੱਤੇ ਬਣ ਜਾਂਦੇ ਨੇ। ਮੇਰੇ ਕੋਲ ਮੁੰਡਿਆਂ ਨੇ ਫਿਗਰ ਲਿਖ ਕੇ ਦਿੱਤਾ ਕਿ 111 ਬੱਚੇ ਨੇ। ਹਾਂਜੀ, ਯਾਨੀ ਕਿ ਇੱਕ ਬੂਟਾ ਸੀ, ਠੀਕ ਹੈ, ਅੱਲਾਹ ਪਾਕ ਨੇ ਉਹਦੇ ਤੋਂ ਬਾਗ ਬਣਾ ਦਿੱਤਾ। ਹਾਂਜੀ, ਠੀਕ ਹੈ। ਉਹਦੇ ਵਿੱਚ ਜੀ ਮੈਂ, ਮੇਰੇ 6 ਬੇਟੇ ਨੇ ਤੇ ਸਾਡੀ ਫੈਮਿਲੀ ਦੇ 35 ਜੀ ਨੇ। ਅੱਛਾ, ਮੇਰੀ ਫੈਮਿਲੀ ਦੇ 35 ਜੀ ਨੇ ਮਾਸ਼ਾਅੱਲਾ। ਹਾਂ, ਠੀਕ ਹੈ। ਤੇ ਅੱਲਾਹ ਪਾਕ ਨੇ ਬੜਾ ਰੰਗ ਭਾਗ ਲਾਇਆ ਤੁਹਾਨੂੰ, ਔਰ ਉਹ ਹਿਜਰਤ ਦੇ ਵਿੱਚ ਜਿਹੜੀਆਂ ਇਹਨਾਂ ਨੇ ਤਕਲੀਫਾਂ ਵੇਖੀਆਂ ਸਨ, ਔਰ ਫਿਰ ਇੱਥੇ ਆ ਕੇ ਜਿਹੜੀਆਂ ਮਿਹਨਤ ਮਜ਼ਦੂਰੀਆਂ ਕੀਤੀਆਂ, ਅੱਲਾਹ ਪਾਕ ਨੇ ਉਸ ਨੀਅਤ ਦਾ, ਉਸ ਕੁਰਬਾਨੀ ਦਾ ਫਲ ਦਿੱਤਾ ਹੈ। ਔਰ ਅੱਜ ਮਾਸ਼ਾਅੱਲਾ ਲਹਿਰਾਂ ਬਹਿਰਾਂ ਨੇ ਤੁਹਾਡੇ ਤੇ। ਅਸਾਂ ਜੋ ਕੁਛ ਵੀ ਹੈ ਜੀ, ਅਸਾਂ ਦੇ ਬਾਪ ਦੇ ਬਦੌਲਤ ਹੈ। ਬਿਲਾਸ਼ੁਬਾ। ਔਰ ਇਹਨਾਂ ਨੂੰ ਵੇਖ ਲਓ, ਅੱਜ ਵੀ ਮੈਂ ਵੇਖਿਆ ਕਿ ਸ਼ਹਿਰ 'ਚ ਪੈਦਲ ਤੁਰਦੇ ਨੇ, ਮਾਰਚ ਕਰਦੇ ਨੇ। ਸਾਡੇ ਕੋਲ ਨਹੀਂ ਵੀ ਟੁਰਿਆ ਜਾਂਦਾ ਨਾ, ਸਾਡੇ ਵਾਲਦ ਸਾਹਿਬ ਨੂੰ ਨਾ ਮਾਸ਼ਾਅੱਲਾ ਦਿਹਾੜੀ ਦਾ ਬਹੁਤਾ ਨਹੀਂ ਨਾ, 5-6-7 ਕਿਲੋਮੀਟਰ ਸਫ਼ਰ ਕਰ ਲੈਂਦੇ ਨੇ। ਹਾਂ, ਔਰ ਸਭ ਤੋਂ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਤੁਸੀਂ ਜਿੰਨਾ ਇਹਨਾਂ ਨੂੰ ਮਾਣ ਤਰਾਣ ਦਿੰਦੇ ਹੋ, ਕਿ ਹੁਣ ਕਿਉਂਕਿ ਇਹਨਾਂ ਦਾ ਇੰਟਰਵਿਊ ਕਰਵਾਉਣਾ ਸੀ, ਤੁਹਾਡਾ ਭਤੀਜਾ ਸਲਮਾਨ ਨੇ ਮੈਨੂੰ ਕਾਲ ਕੀਤੀ ਕਿ ਸਾਡੇ ਦਾਦਾ ਜੀ ਦੀਆਂ ਯਾਦਾਂ ਰਿਕਾਰਡ ਕਰੋ। ਉਹਨੇ ਮੈਨੂੰ ਰਿਕੁਐਸਟ ਕੀਤੀ, ਮੈਂ ਪੈਂਡਾ ਕੀਤਾ। ਇੱਥੇ ਆ ਕੇ ਜਿਹੜੀ ਚੀਜ਼ ਮੈਂ ਵੇਖੀ ਕਿ ਇੱਕ ਤਾਂ ਦਾਦਾ ਜੀ ਦੀ, ਬਜ਼ੁਰਗਾਂ ਦੀ ਕਦਰ ਹੈ ਤੁਹਾਡੇ ਘਰ ਵਿੱਚ, ਔਰ ਦੂਜੀ ਗੱਲ ਕਿ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਤੁਸੀਂ ਸਾਰੇ ਉਹਨੂੰ ਯਾਦ ਰੱਖਦੇ ਹੋ। ਔਰ ਮੈਂ ਜਿਵੇਂ ਪਹਿਲੇ ਗੱਲ ਕੀਤੀ, ਸਾਡੇ ਸੁਣਨ ਵਾਲਿਆਂ ਵਾਸਤੇ ਵੀ ਵਾਰ ਵਾਰ ਮੈਂ ਗੱਲ ਕਰਦਾ ਕਿ ਨੀਅਤ ਨੇਕ ਰੱਖੋ। ਹਾਂਜੀ, ਅੱਲਾਹ ਪਾਕ ਤੁਹਾਨੂੰ ਉਹਨਾਂ ਰਾਹਾਂ ਤੋਂ ਦੇਗਾ ਜਿਨ੍ਹਾਂ ਦਾ ਕਦੇ ਤੁਸੀਂ ਸੋਚਿਆ ਵੀ ਨਹੀਂ। ਇਨਸ਼ਾਅੱਲਾ ਦਿੰਦਾ ਪਿਆ, ਅੱਲਾਹ ਤਾਲਾ ਦਿੰਦਾ ਪਿਆ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ। ਔਰ ਮੈਂ ਹੁਣ ਜਿਹੜੀ ਮੈਂ ਕੋਸ਼ਿਸ਼ ਕਰ ਰਿਹਾ ਕਿ ਮਹਾਜਰ ਖਾਨਦਾਨ ਜਿਹੜੇ ਸਨ, ਜਿਹੜੇ ਮੈਂ ਜਿਵੇਂ ਪਹਿਲੇ ਗੱਲ ਕੀਤੀ ਕਿ ਹੀਰੋ ਤੋਂ ਜ਼ੀਰੋ ਹੋਏ ਤੇ ਫਿਰ ਅੱਲਾਹ ਪਾਕ ਨੇ ਹੀਰੋ ਬਣਾਇਆ, ਲੱਖੋਂ ਕੱਖ ਹੋਏ ਤੇ ਕੱਖੋਂ ਫਿਰ ਲੱਖ ਹੋਏ, ਅੱਲਾਹ ਪਾਕ ਦਾ ਇੱਕ ਕਰਮ ਸੀ, ਨਾਲ ਨਾਲ ਇਹਨਾਂ ਲੋਕਾਂ ਦੀਆਂ ਮਿਹਨਤਾਂ ਸਨ। ਵਰਨਾ ਇੱਕ ਇਹੋ ਜਿਹਾ ਜਗ੍ਹਾ ਤੇ ਆਏ ਕਿ ਆਪਣੇ ਘਰ ਬਾਰ ਦੇ ਭਾਂਡੇ ਟੀਂਡੇ ਢੋਰ ਡੰਗਰ ਜੋ ਕੋਈ ਖਾਣ ਪੀਣ ਦਾ ਸਮਾਨ ਸੀ ਉਹ ਤੱਕ ਛੱਡ ਦਿੱਤਾ, ਤਨ ਦੇ ਕੱਪੜਿਆਂ 'ਚ ਆਏ, ਔਰ ਅੱਜ 76 ਸਾਲਾਂ ਬਾਅਦ ਅਗਰ ਉਹ ਕਿਸੇ ਮਕਾਮ 'ਤੇ ਨੇ ਤੇ ਉਹਦੇ 'ਚ ਕਿਸੇ ਦੂਸਰੇ ਦਾ ਨਹੀਂ, ਖੁਦ ਉਹਨਾਂ ਦਾ ਆਪਣਾ ਕਿਰਦਾਰ ਹੈ ਔਰ ਅੱਲਾਹ ਦਾ ਫਜ਼ਲ ਸੀ, ਅੱਲਾਹ ਤਾਲਾ ਦੀ ਮਿਹਰਬਾਨੀ ਅਤੇ ਅੱਲਾਹ ਤਾਲਾ ਦਾ ਫਜ਼ਲ ਸੀ। ਅਸਾਂ 6 ਭਾਈ ਹਾਂ ਜੀ, ਅੱਗੋਂ ਸਾਡੇ 6 ਭਾਈਆਂ ਦੇ ਔਲਾਦ ਹੈ। ਇੱਕ ਸਾਡਾ ਭਾਈ ਅੱਲਾਹ ਤਾਲਾ ਨੂੰ ਪਿਆਰਾ ਹੋ ਗਿਆ,
ਉਹਦਾ ਨਾਮ ਹੈ ਮੁਹੰਮਦ ਸ਼ਰੀਫ ਸਿੰਘ, ਅੱਲਾਹ ਗਰੀਕ ਰਹਿਮਤ ਕਰੇ। ਮਾਸ਼ਾਅੱਲਾ ਸਾਰੇ ਭਰਾ ਇਸੇ ਜਗ੍ਹਾ ਤੇ ਹੈ, ਇਕੱਠੇ ਹੈ ਤੇ ਅੱਲਾਹ ਤਾਲਾ ਸਾਡੇ ਚ ਇਤਫਾਕ ਪੈਦਾ ਕਰੇ। ਆਮੀਨ ਆਮੀਨ। ਅੱਲਾਹ ਪਾਕ ਤੁਹਾਨੂੰ ਖੈਰੋ ਬਰਕਤ ਦੀਆਂ ਛਾਵਾਂ ਥੱਲੇ ਰੱਖੇ, ਔਰ ਐਵੇਂ ਤੁਹਾਡੀ ਔਲਾਦ ਵੀ ਅੱਗੇ ਆਪਸ ਚ ਬਾਂਹ ਬੇਲੀ ਬਣ ਕੇ ਰਵੇ। ਹਾਂ, ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ, ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ, ਔਰ ਸਾਡੇ ਵੇਖਣ ਵਾਲੇ ਜਿਹੜੇ ਨੇ ਜਿਹੜੇ ਕਿ ਪੂਰੀ ਦੁਨੀਆਂ 'ਚ ਨੇ, ਔਰ ਯਕੀਨਨ ਇਸ ਜਿਹੜੀ ਸਾਡੀ ਵੀਡੀਓ ਨੂੰ ਲੱਖਾਂ ਲੋਕ ਵੇਖਣਗੇ, ਲੱਖਾਂ ਲੋਕਾਂ ਤੱਕ ਇਹ ਪੈਗਾਮ ਜਾਏਗਾ ਕਿ ਇਮਾਨਦਾਰੀ ਦੀ ਰਾਹ ਨਾ ਛੱਡੋ, ਅੱਲਾਹ ਪਾਕ ਹਮੇਸ਼ਾ ਰੰਗ ਪਾਗ ਲਾਈ ਰੱਖੇਗਾ। ਜਿਉਂਦੇ ਵਸਦੇ ਰਹੋ। ਇਹ ਜੀ ਸਾਡੀਆਂ ਚਾਰ ਭੈਣਾਂ ਨੇ, ਉਹ ਮਾਸ਼ਾਅੱਲਾ ਸਾਰੇ ਸਾਡੇ ਔਲਾਦ ਹੈ, ਬਾਕੀ ਛੇ ਭਾਈ ਹੈ, ਸੋਹਣੇ ਰੱਬ ਦਾ ਕਰਮ ਹੈ ਤੇ ਉਹਨਾਂ ਦੀ ਔਲਾਦ ਹੈ। ਅੱਬਾ ਜੀ ਦਾ ਸਾਰਾ ਖਾਨਦਾਨ ਅੱਬਾ ਜੀ ਦਾ ਹੀ ਹੈ। ਅੱਛਾ, ਮਾਸ਼ਾਅੱਲਾ ਮਾਸ਼ਾਅੱਲਾ। ਅੱਲਾਹ ਪਾਕ ਨੇ ਕਮੀ ਕਿਸੇ ਮਾਮਲੇ 'ਚ ਵੀ ਨਹੀਂ ਛੱਡੀ, ਕਿਸੇ ਮਾਮਲੇ 'ਚ ਨਹੀਂ ਦਿੱਤੀ, ਉਹ ਜਿੰਨੀ ਚਾਹੁੰਦੀ ਰਹਿੰਦੀ ਅੱਲਾਹ ਤਾਲਾ ਪੂਰੀ ਕਰਦਾ ਰਹਿੰਦਾ, ਮਾਲ ਜਾਨ ਔਲਾਦ ਹਰ ਮਾਮਲੇ 'ਚ ਅੱਲਾਹ ਪਾਕ ਨੇ। ਇੱਕ ਸੀ ਸਾਡੇ ਵਾਲਦ ਸਾਹਿਬ, ਅੱਲਾਹ ਤਾਲਾ ਨੇ ਇੰਨਾ ਸਮਝੋ ਇੱਕ ਤੋਂ ਸੈਂਕੜਾ ਕਰਤਾ। ਹਾਂਜੀ ਹਾਂਜੀ, ਬਿਲਕੁਲ ਇਸੇ ਤਰ੍ਹਾਂ ਦੀ ਬੜੀ ਗੱਲ ਹੈ, ਬੜੀ ਗੱਲ ਹੈ।